ਅੱਲਾ ਇੱਕ ਪੜਦਣਾ ਤੇ ਜਦੋਂ ਉਹ ਕੂਫੇ ਵਾਲੇ ਲੋਕਾਂ ਨੇ ਲਿਖਿਆ ਉਹ ਸਮੇਂ ਲਾ ਉਹਨਾਂ 'ਚ ਕੋਈ ਬੁਰਾ ਨਹੀਂ ਜਿਹੜਾ ਆਖੇ ਨਾ ਉਹ ਖੱਤ ਲਿਖਣ ਵਾਲੇ ਸੀ ਉਸ ਮਰੂਨ ਦੇ ਮੂੰਹ 'ਤੇ ਲਾਨਤ ਦੇ ਤੌਖ ਤੂੰ ਸੁਲੇਮਾਨ ਮੇਰੇ ਸੁਰ ਖੁਦਾਈ ਸਾਹਿਬੀ ਨੂੰ ਕਹਿ ਰਿਹਾ ਨਾਮਰਾਦਾ ਬੇਈਮਾਨਾ ਵੱਡਿਆ ਸਾਹਿਬਾ ਦੇ ਆਸ਼ਕਾ ਤੈਨੂੰ ਇਹ ਵੀ ਨਹੀਂ ਪਤਾ ਵੀ ਉਹ ਖੱਤ ਕਿਹਨੇ ਲਿਖਿਆ ਸੀ ਤੂੰ ਮੁਸਈਬ ਬਿਨ ਨਜਬਾ ਨੂੰ ਕਹਿ ਰਿਹਾ ਐਡੇ ਵੱਡੇ ਵਲੀ ਨੂੰ ਜਿਹੜਾ ਰਸੂਲਾਂ ਦੇ ਜ਼ਮਾਨੇ ਦਾ ਉਹ ਐਸ ਕਰਨ ਦੀ ਤਰ੍ਹਾਂ ਇਤਿਹਾਸ ਲੜਨ ਦਿਆ ਚੋਟੀ ਦੇ ਰੋਗ ਸੀ ਜਿਹਨਾਂ ਆਖਿਆ ਹੁਸੈਨ ਸ਼ੁਕਰ ਆ ਵੀ ਤੂੰ ਹੁਣੀ ਸਾਡੀ ਗੱਲ ਮੰਨ ਲਈ ਤੂੰ ਉੱਠਿਆ ਸਾਨੂੰ ਖੁਸ਼ੀ ਹੋਈ ਵੀ ਤੂੰ ਇਹਦੀ ਬੈਤਨ ਕਰ ਅਸੀਂ ਤੇਰੇ ਬਾਪ ਦੇ ਸਾਥੀ ਹਾਂ ਤੇਰੇ ਹਾਂ ਅਲਹਮਦੁਲਿਲਾ ਅਲਜ਼ੀ ਕਸਮ ਅਦੋ ਬਕਲ ਜੱਬਾਰ ਅਲਨੀਦ ਅਲਜ਼ੀ ਇੰਤਜ਼ਾਰ ਹਾਜ਼ਰ ਮਾ ਫਤਜ਼ਾ ਅਮਰਾ ਵਗਸਬਾ ਫਿਆ ਵਤਮਰਾ ਅਰਹਾ ਬਗੈਰ ਜ਼ਮਨਾ ਸਮ ਕਤਲ ਖਿਆਰਾ ਵਸਤਬਕਾ ਸ਼ਰਾਰਾ ਵਜਾਲ ਮਾਰ ਅੱਲਾ ਦੂਰਤ ਮੈਨਾ ਜਵਾਬ ਰਿਹਾ ਵਗਣੀ ਆਇਆ ਇਹ ਅਮੀਰੇ ਮੁਆਵੀਏ ਦੇ ਸਾਰੇ ਦੌਰ 'ਤੇ ਤਬਸਰਾ ਕੀਤਾ ਉਹਨਾਂ ਜਿੱਥੇ ਖਤ ਲਿਖਿਆ ਨਾ ਸਾਹਬਾਂ ਨੇ ਉਹਨਾਂ ਆਖਿਆ ਸ਼ੁਕਰ ਹੈ ਅੱਲਾ ਦਾ ਵੀ ਤੁਹਾਡੇ ਮੁਖਾਲਫ ਦੀ ਅੱਲਾ ਨੇ ਕਮਰ ਤੋੜੀ 'ਚ ਦੁਨੀਆ ਤੋਂ ਚਲਾ ਗਿਆ ਉਹ ਕੌਣ ਸੀ ਜੱਬਾਰ ਅਲੀ ਡਿਕਟੇਟਰ ਦੀਨ ਦਾ ਮੁਖਾਲਫ ਜਿਹਨੇ ਇਸ ਉਮਤ 'ਤੇ ਤਲਵਾਰ ਦੇ ਜ਼ੋਰ ਨਾਲ ਕਬਜ਼ਾ ਕੀਤਾ ਇੱਕ ਦਿਨ ਉਮਤ ਨੇ ਉਹਨੂੰ ਵੋਟ ਨਹੀਂ ਦਿੱਤਾ ਅਲੀ ਨਾਲ ਜੰਗ ਲੜੀ ਖੂਨੇ ਉਸਮਾਨ ਦਾ ਬਾਣਾ ਬਣਾ ਕੇ ਤਖਤ 'ਤੇ ਕਬਜ਼ਾ ਕਰ ਲਿਆ ਛੀਨ ਲਿਆ ਉਮਤ ਦੇ ਕੰਮ ਨੂੰ ਫਬ ਤਜ਼ਾਮ ਰਹਾ ਉਮਤ ਦੇ ਤੋਂ ਸਭ ਕੇ ਖੋ ਕੇ ਆਮ ਮਾਲਿਕ ਬਣ ਗਿਆ ਵਗਾ ਸਾਬਾ ਫਾਇਆ ਅਰਬਾ ਜਾ ਕੇ ਮਾਲੇ ਗਨੀਮਤ ਜਿੰਨਾ ਸੀ ਖਜ਼ਾਨਾ ਲੁੱਟ ਮਚਾ ਦਿੱਤੀ ਵ ਤਮ ਮਰਾ ਲਿਆ ਬਗੈਰ ਰਮਿਨਾ ਨਾ ਉਮਤ ਖੁਸ਼ ਸੀ ਤੱਕੇ ਨਾ ਬਹਿ ਗਿਆ ਸੁਮਾ ਕਤਲ ਖਿਆਰਾ ਫਿਰ ਜਿਹੜਾ ਨੇਕ ਆਦਮੀ ਉਮਤ ਤੋਂ ਮਿਲਿਆ ਉਹਨੂੰ ਕਤਲ ਕੀਤਾ ਬਸ ਤਬਕਾ ਸ਼ਰਾਰਾ ਬਦਮਾਸ਼ਾਂ ਨੂੰ ਆਪਣੇ ਕੋਲ ਰੱਖ ਲਿਆ ਵਜਾਲ ਮਾਲ ਅੱਲਾ ਦੂਣਾ ਤੰਬੈਨਾ ਜਵਾਬ ਰਾਤਿਆ ਵਗਣੀ ਆਏ ਅੱਲਾ ਦਾ ਮਾਲ ਜਿਹੜਾ ਸੀ ਬੈਤੁਲ ਮਾਲ ਆਪਣੇ ਸਾਥੀਆਂ 'ਚ ਬਦਮਾਸ਼ਾਂ 'ਚ ਵੰਡ ਦਿੱਤਾ ਫਿਰ ਬਹੁਤ ਲੋਕ ਕਮਾ ਬਾਇਦਾ ਸਊਦ ਸਮੂਦ ਜਿਵੇਂ ਸਮੂਦ ਦੁਨੀਆ ਤੋਂ ਦਫਾ ਹੋਇਆ ਇਸ ਤਰ੍ਹਾਂ ਉਹ ਵੀ ਚਲਾ ਗਿਆ ਇਹ ਖੱਤ ਸੀ ਉਹਨਾਂ ਸਾਹਬਾਂ ਦਾ ਨੇਕ ਲੋਕਾਂ ਦਾ ਕਿ ਆ ਜਾ ਅੱਲਾ ਦਾ ਬੰਦਿਆ ਜਿੰਨਾ ਕੁ ਹੋ ਸਕਦਾ ਕਰੀ ਔਰ ਇੱਕ ਆਲਮ ਨੇ ਆਪਣੇ ਖੱਤ ਲਿਖਿਆ ਉਹਨਾਂ ਵਿੱਚ ਲਿਖਿਆ ਅਗਰ ਤੂੰ ਖੜਾ ਨਾ ਹੋਇਆ ਹੋਰ ਤਾਂ ਜੋੜਿਆ ਹੋ ਰਿਹਾ ਹੱਟਣਾ ਕੋਈ ਨਹੀਂ ਮਗਰ ਅਸੀਂ ਜੇ ਮਰ ਸਕਿਆ ਇਹ ਆਪਕੋ ਆਜ ਬਤਾਨਾ ਵੀ ਜਿਸ ਬੰਦੇ ਕੋ ਜਦੋਂ ਕਿ ਇਹ ਇਸ ਕੇ ਬਾਰੇ ਮੈਂ ਇਬਨ ਕਸੀਰ ਕਿਆ ਲਿਖਤਾ ਮੈਂ ਕੁਛ ਨਹੀਂ ਕਹਿਤਾ ਇਬਨ ਕਸੀਰ ਸੇ ਸੁਣ ਲੇ ਸੁਲੇਮਾਨ ਬਿਨ ਸੁਰਤ ਔਰ ਉਸਕੇ ਸਹਾਬ ਕੀ ਫੌਜ ਕਾ ਨਾਮ ਤਵਾ ਬੀਨ ਕੀ ਜਬ ਫੌਜ ਥਾ ਅੱਲਾ ਉਨ ਪਰ ਰਹਿਮ ਕਰੇ ਇਬਨ ਕਸੀਰ ਰਹਿਮ ਕਰਾਤਾ ਹੈ ਅੱਲਾ ਸੇ ਦੁਆ ਕਰ ਹੈ ਔਰ ਸੁਲੇਮਾਨ ਬਿਨ ਸੁਰਜ ਇੱਕ ਜਲੀਲ ਨਬੀਲ ਔਰ ਆਬਿਦ ਔਰ ਜ਼ਾਹਿਦ ਸਾਹਬੀ ਥੇ ਸਹਾਬੀਅਨ ਜਲੀਲਨ ਨਬੀਲਨ ਫਾਜ਼ਿਲਾ ਇਹ ਸੀਰ ਅਲਾਮ ਨੁਬਲਾ ਕੇ ਅੰਦਰ ਇਮਾਮ ਜ਼ਾਹਬੀ ਰਹਿਮਤੁਲ੍ਲਾਹ ਅਲੈਹ ਨੇ ਇਨਕੇ ਸੁਲੇਮਾਨ ਕਾ ਜਬ ਤਰਜਮਾ ਆਇਆ ਉਨਕੇ ਹਾਲਾਤ ਆਏ ਤੋ ਵਹਾਂ ਇਹ ਅਲਾਮਾ ਜ਼ਾਹਬੀ ਰਹਿਮਤੁਲ੍ਲਾਹ ਅਲੈਹ ਨੇ ਇਬਨ ਕਸੀਰ ਅਬ ਲਿਖ ਉਧਰ ਸੇ ਨਕਲ ਕਰ ਨਬੀਲ ਬਤਾਇਆ ਬਹੁਤ ਜ਼ਹੀਨ ਜਲੀਲ ਬਹੁਤ ਬੁਲੰਦ ਆਦਮੀ ਆਬਿਦ ਔਰ ਜ਼ਾਹਿਦ ਕੁਰਾਨ ਔਰ ਨਮਾਜ਼ ਪੜ੍ਹਨੇ ਵਾਲਾ ਅੱਲਾ ਇਸ ਨੇ ਸਹੀ ਹੈਨ ਵਗੈਰਾ ਹੁਮੇ ਹਜ਼ਰਤ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਸੇ ਅਹਾਦੀਸ ਰਵਾਇਤ ਕੀ ਹੈ ਔਰ ਵੋ ਹਜ਼ਰਤ ਅਲੀ ਕੇ ਸਾਥ ਸਫੀਨ ਮੇਂ ਸ਼ਾਮਿਲ ਹੁਆ ਔਰ ਵੋ ਇਨ ਲੋਗੋਂ ਮੇਂ ਸੇ ਇੱਕ ਥਾ ਜਿਸਕੇ ਘਰ ਮੇਂ ਸ਼ੀਆ ਹਜ਼ਰਤ ਹੁਸੈਨ ਕੀ ਬੈਤ ਕੇ ਲੀਏ ਜਮਾ ਹੁਆ ਕਰਤੇ ਥੇ ਸ਼ੀਆ ਨਾ ਸੁੰਨੀ ਕਹਾਂ ਗਏ ਥੇ ਮੁਝੇ ਯੇ ਬਤਾਏ ਇਮਾਮ ਹੁਸੈਨ ਥਾ ਹਮਾਰਾ ਨਹੀਂ ਔਰ ਕਿਆ ਕਰਤੇ ਹੋ ਯਾਰ ਉਸ ਵਕਤ ਭਾਈ ਸ਼ੀਆ ਕਾ ਮਤਲਬ ਇਹ ਹੁੰਦਾ ਥਾ ਕਿ ਇਮਾਮ ਹੁਸੈਨ ਕੇ ਮਦਦਗਾਰ ਆਜ ਵਾਲਾ ਸ਼ੀਆ ਨਹੀਂ ਮਦਦ ਸ਼ੀਆ ਕਾ ਮਤਲਬ ਮਦਦਗਾਰ ਸ਼ੀਆ ਨੇ ਉਸਮਾਨ ਸ਼ੀਆ ਨੇ ਅਲੀ ਸ਼ੀਆ ਨੇ ਮੁਆਵਿਆ ਉਨਕੋ ਮੁਆਵਿਆ ਕੇ ਮਾਨਨੇ ਵਾਲੋ ਕੋ ਵੀ ਸ਼ੀਆ ਕਹਾ ਜਾਤਾ ਹੈ ਕੋਈ ਕੂਫੀਆਂ ਦੀ ਗੱਲ ਨਹੀਂ ਕਿਸੇ ਨਹੀਂ ਕੂਫੀ ਉਦੋਂ ਵੀ ਆਉਂਦੇ ਸੀ ਜਦੋਂ ਮੇਰੇ ਮਾਵਿਆ ਦਾ ਜ਼ਮਾਨਾ ਔਰ ਉਹਨਾਂ 'ਚੋਂ ਨਾ ਕੋਈ ਗੱਦਾਰ ਸੀ ਹੋਰ ਇਹ ਵੀ ਝੂਠ ਬਾਬ ਹੈ ਜਿਹੜਾ ਲਿਖਦਾ ਜੀ ਕੂਫੀ ਫਿਰ ਗਿਆ ਉਸ ਪਿਓ ਦਾ ਪਤਾ ਕਰੋ ਜਿਹਨੇ ਮੀਟਿੰਗ ਬੁਲਾਈ ਸੀ ਜਿਹਨੇ ਇਮਾਮ ਹੁਸੈਨ ਨੂੰ ਖਤ ਲਿਖਿਆ ਜਦੋਂ ਕੱਢੋਗੇ ਤਾਂ ਪਾਣੀ 'ਚ ਡੁੱਬ ਕੇ ਮਰ ਜਾਓਗੇ ਕਿ ਉਹ ਸਬਾਈ ਲੀਡਰ ਸੀ ਜਾਮਿਆ ਸਲਫੀਆ ਉੱਠਦਾ ਤਾਂ ਸਬਾਈ ਲੀਡਰ ਸੁਲੇਮਾਨ ਬਿਨ ਸੁਰਤ ਲਾਨਤ ਹੈ ਤੁਹਾਡੇ ਆਦਮ ਬਣ 'ਤੇ ਸੁਲੇਮਾਨ ਬਿਨ ਸੁਰਤ ਰਜ਼ੀ ਅੱਲਾਹ ਸਾ ਬੁਖਾਰੀ ਸ਼ਰੀਫ 'ਚ ਮੁਸਲਿਮ 'ਚ ਐਡਾ ਵੱਡਾ ਸਹਾਬੀਅਨ ਜਲੀਲਨ ਨਬੀਲਨ ਫਾਜ਼ਲ ਇਬਨ ਕਸੀਰ ਨੂੰ ਲਫ਼ਜ਼ ਨਹੀਂ ਲੱਭਦੇ ਐਡਾ ਵੱਡਾ ਆਲਮ ਸਹਾਬੀ 90 ਸਾਲ ਦਾ ਬੁੱਢਾ ਜਿਹਨੇ ਇਜਲਾਸ ਬੁਲਾ ਕੇ ਆਖਿਆ ਇੱਕ ਤਾਗੂਤ ਮਰਿਆ ਇੱਕ ਹੋਰ ਨੂੰ ਮੁਸਲਤ ਕਰ ਗਿਆ ਅਤੇ ਸ਼ੁਕਰ ਹੈ ਬੇ ਹੁਸੈਨ ਸਾਡਾ ਜ਼ਿੰਦਗੀ 'ਚ ਨਹੀਂ ਸੁਣਦਾ ਹੁਣ ਉਹ ਪਤਾ ਲੱਗਾ ਮੱਖੇ ਨੂੰ ਨਿਕਲਿਆ ਉੱਠੋ ਆਪਣੀ ਜਿਹੜੀ ਕਰਨ ਦੀ ਗੱਲ ਹੈ ਉਹ ਕਰੋ ਜਾਂ ਜਾਣਾ ਦੇ ਦਿਓ ਜਾਂ ਇਸਲਾਮੀ ਹਕੂਮਤ ਦੀ ਕੋਸ਼ਿਸ਼ ਕਰੋ ਬੇਚਾਰੇ ਉਹ ਸਹਾਬੀ ਰਸੂਲ ਨੂੰ ਬਦਨਾਮ ਕਰ ਲਈ ਇੱਕ ਝੂਠਾ ਉੱਠਿਆ ਔਰ ਜਿਹੜਾ ਉਹਨੇ ਬਾਅਦ ਬਦਲਾ ਲੈਣ ਲਈ ਕਿਰਦਾਰ ਦਾ ਜ਼ਾਲਮਾਂ ਨੇ ਪਰਦਾ ਪਾ ਤਾ ਉਹ ਸੁਲੇਮਾਨ ਮਿਲ ਸੁਰਤ ਉੱਠਿਆ ਜਦੋਂ ਬੈਦੁੱਲਾ ਨੇ ਸ਼ਹਿਰ 'ਚ ਕਬਜ਼ਾ ਕਰ ਲਿਆ ਮਾਰਸ਼ਲ ਲਾ ਲਾਤਾ ਗਲੀਆਂ 'ਚ ਕਰਫਿਊ ਹੋ ਗਏ ਬੇਚਾਰੇ ਅੰਦਰ ਬੰਦ ਕਰਤੇ ਦੇਖਦੇ ਰਹੇ ਬੇ ਨਵਾਸਾ ਰਸੂਲਾਂ ਕੀ ਹੋ ਰਿਹਾ ਟੁੱਟਦੇ ਸੀ ਰੋਂਦੇ ਸੀ ਪੇਸ਼ ਨਹੀਂ ਗਏ ਇੱਕ ਵੀ ਨਹੀਂ ਵਾਅਦੇ 'ਚ ਫਿਰਿਆ ਉਸੇ ਸੁਲੇਮਾਨ ਨੇ ਬਾਅਦ ਲੋਕਾਂ ਨੂੰ ਬੁਲਾ ਕੇ ਆਖਿਆ ਯਾਰ ਅਸੀਂ ਬੁਲਾਇਆ ਇਹਨਾਂ ਖਬੀਸਾਂ ਨੇ ਉਸੇ ਸਾਨੂੰ ਬੰਨ ਦਿੱਤਾ ਤੁਸੀਂ ਮਦਦ ਨਹੀਂ ਕਰ ਸਕੇ ਇਲਜ਼ਾਮ ਕੂਫੇ 'ਤੇ ਲੱਗੇ ਅਤੇ ਰਸੂਲਾਂ ਦੇ ਬੱਚੇ ਨੂੰ ਬੁਲਾ ਕੇ ਮਦਦ ਨਹੀਂ ਕੀਤੀ ਆਓ ਜਿਹਨਾਂ ਨੇ ਜਾਨ ਦੇਣੀ ਹੈ ਜਾਂ ਬਦਲਾ ਲੈਣਾ ਮੇਰਾ ਸਾਥ ਕਿੰਨੇ ਹਜ਼ਾਰ ਬੰਦੇ ਨੇ ਬੈਤ ਕੀਤੀ ਤੋਂ ਲੈ ਕੇ ਚੱਲ ਗਿਆ ਸਾਬੀਆ ਰਸੂਲ ਔਰ ਉਹਦੀ ਸ਼ਹਾਦਤ ਦੇ ਵਾਕਿਆਤ ਅਲ ਬਿਦਾਇਤ ਪੜ੍ਹਨੇ ਇਕੱਲੇ ਇਕੱਲੇ ਦੀ ਮੌਤ 'ਤੇ ਇਬਨ ਕਸੀਰ ਫਿਰ ਲਿਖਦਾ ਕਿ ਰਹਿਮਹੁੱਲਾ ਰਹਿਮਹੁੱਲਾ ਇੱਕ ਇੱਕ ਮਰਿਆ ਉਹਨਾਂ ਤੋਂ ਮੁਸਈਬ ਬੰਦਾ ਕੌਣ ਫਿਰਿਆ ਸੀ ਗੱਲਾਂ
ਤੇ ਬਸ ਕਰਤਾ ਹੁਕਮਤ ਚਾਰਾ ਹੀ ਥੋੜ੍ਹੇ ਜਿਹੇ ਰਹਿੰਦੇ ਸੀ ਵਿਚਾਰੇ, ਬਾਕੀ ਪਹਿਲਾਂ ਮਰ ਮੁੱਕ ਗਿਆ ਸੀ, ਡਰ ਗਈ ਸੀ ਉਹਨੀ, ਉਹਨਾਂ ਨੂੰ ਵੀ ਬਦਨਾਮ ਕਰਤਾ ਤਾਂ ਕੂਫੀ ਬੇਈਮਾਨ ਸੀ, ਇਹਨਾਂ ਨੂੰ ਕੂਫੀਆ ਲਾਈ ਕੋਲੋਂ ਹੀ ਉਹ ਸਾਹਬੀ ਹੈ ਰਸੂਲ ਸੁਲੇਮਾਨ ਬਿਨ ਸੂਰਜ ਦਾ ਸਰ ਹੈਂ, ਔਰ ਇਹ ਸਾਰਾ ਪੀ ਪੂ ਗਿਆ ਜਿਹਨੇ ਵੱਡੇ ਸਿਰਫ ਜੀ ਇਮਾਮ ਹੁਸੈਨ ਬੁਖਾਰੀ ਸੀ, ਆਹ ਸਾਹਬਾਂ ਤੇ ਜਿਹੜੀਆਂ ਕਿਤਾਬਾਂ ਕੱਢੀ, ਅੱਜ ਸਿਆਬ ਕੱਢੀਏ, ਸਾਬਾ ਕੱਢੀਏ, ਉਸ ਤੋਂ ਬਾਬਾ ਤਾਰੀਖਾਂ ਨੂੰ ਅੱਗ ਲਾਓ, ਹਾਂ ਤੁਹਾਨੂੰ ਪਤਾ ਲੱਗੂ ਕਿਹੜਾ ਸਾਬੀ ਮੁਆਵੀਆ ਦੇ ਨਾਲ ਸੀ, ਕੀ ਜ਼ੀਦ ਨੂੰ ਬਣਾਓ, ਸਭ ਚੀਖ ਰਿਹਾ ਸੀ ਜਿਹੜੇ ਜਿਉਂਦੇ ਸੀ, ਸੁਣਦਾ ਕੋਈ ਨਹੀਂ।